सोडी प्रोडक्शन हाउस पेश करते ने। मैं बड़े सत्कार नाल बेनती करांगा, एक बुलंद आवाज में जयकारा बुलायो, पता लगेगा तुसी गुरबाणी कीर्तन नाल किन्ना स्नेह ते प्यार करते हो और शब्द थोड़े हिरदे विच बसिया होया, जयकारे तो पता लगना है। बोले सो निहाल, आओ कीर्तन में जुड़ जाइए जी। गोविंद सिंह साहिब, गुरु गोविंद सिंह साहिब, धन गुरु गोविंद सिंह साहिब, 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 धन गुरु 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 गोविंद सिंह साहिब, गोविंद सिंह साहिब। मित्र प्यारे नो, प्यारे नो, हाल मुरीदाना कहना संगत जी, समाधियां लाओ, कीर्तन विच्चों गुरु दे दर्शन करो। सोने समागम जिथे बाबा नंद सिंह, बाबा ईश्वर सिंह जी की याद है, उत्थे गुरु गोबिंद सिंह जी दे माता गुजर कौर दी ते उन्हां दे चार साहिबजादियां नूं समर्पित ने। गुरु जी दे दर्शन करियो कीर्तन विच्चों। रात दा समा सी, तीन सिंह घने जंगलां दे विच गुरु गोबिंद सिंह जी नूं टोलदे सन, क्योंकि ओ जदों चमकौर दी गढ़ी छड्डी ते महाराज कह आए सन, जे जिउंदे रहे तां तारे दी सेध नूं आ जायो। संगत जी, चमकौर दी गढ़ी विच ते गुरु गोबिंद सिंह जी दे जिगर दे टुकड़े अजीत सिंह जुझार सिंह ओह भी शहीद हो गए, तीन जाने बचे ने, भाई दया सिंह, भाई धर्म सिंह, भाई मान सिंह, वो तीनों ही जाने माछीवाड़े के घने जंगलों के रात को टुरे जाते ने तारे की सेध में, ते गुरु गोबिंद सिंह जी को टोलते फिरते। सामने झाड़ियों के कुछ चमकता है, की चमकता है? गुरु जी के हाथ में वो अंगूठे
जिस नाल कमान ते रख के तीर नू खिचदे ने ओ चमकदी पई। जदो तीनों जाने दौड़ के जाते ने की वेखदे ने, जो कुछ वेख्या अखां च हंजू ते मन विच बैराग। धन गुरु गोबिंद सिंह महाराज, टिंड दा सराणा ते कंडियां दियां झाड़ियां दे विच लेटे होए ने। ओए शहनशाह, कदे तेनू सोहणे गलीचियां दलीचियां ते बैठियां बराजियां लेटियां देखिया सी? इह किहो जिहा समां गया? सोहणा जामा लीरो लीर होया पिया ऐ, गोड्यां तों लै के पैरां तक कंडियां दियां झरीटां वज्जियां ने, ते पैरां दे विच्चों वी खून पिया सिमदा है। सोहणे उहदे पैर ने, गुलाबी रंग अड्डियां, अड्डियां च खुब्बियां ने सूलां वड्डो वड्डियां। सोहणे उहदे पैर ने, दाता जी इन्हां तेरे चरणा थले संगतां पलकां बछाउंदियां ने। सोहणे उहदे पैर ने, गुलाबी रंग अड्डियां, अड्डियां च खुब्बियां ने सूलां वड्डो वड्डियां। पैर उहदे कोमल ने, फुहारे वांग रिछदे, नवें छाले बणदे, पुराने जान फिसदे। ਉਹ ਪੈਰਾਂ ਉਹਦਿਆਂ ਚੋਂ ਜਿਹੜਾ ਰਸ ਜਿਹਾ ਚੋਂਦਾ ਏ, ਇੰਜ ਲੱਗੇ ਪੈਰਾਂ ਰਾਹੀਂ ਅੱਲਾ ਮੀਆਂ ਰੋਂਦਾ ਏ। ਪੈਰਾਂ ਉਹਦਿਆਂ ਚੋਂ ਜਿਹੜਾ ਰਸ ਜਿਹਾ ਚੋਂਦਾ ਏ, ਇੰਜ ਲੱਗੇ ਪੈਰਾਂ ਰਾਹੀਂ ਅੱਲਾ ਮੀਆਂ ਰੋਂਦਾ ਏ। ਇਹ ਤਿੰਨ ਜਾਣੇ ਥੋੜੀ ਰੋ ਰਹੇ ਆ, ਰੱਬ ਵੀ ਰੋ ਰਿਹਾ। दया सिंह कहिंदा हौली बोलो, महाराज कई दिन दे थके थारे ने, हौली हौली मत्था टेकदे ने, गुरु जी दी कोल बैठी जांदे ने। मान सिंह एडा जिगरे वाला, कदे अखां च हंजू आए ने, पर अज गुरु जी नूं इस हाल विच वेख के अखां दे हंजू रुकदे भी नहीं। जदों गुरु जी नूं मत्था टेकन लगा ते रो पिया, दो चार अखां दे हंजू महाराज जी दे चरणां ते डिग पए। गुरु गोबिंद सिंह महाराज झट देणी उठे, कृपान दे मुठ्ठे नूं हाथ पा लिया, कौन है? जदों देखिया मेरे सिख मेरा हाल वेख के रो रहे ने। आ शब्द इस वेले महाराज जी ने उचारिया सी। उत्थे गुरुद्वारा बनिया, तुसी ते सब ने वेख्या, साडे नेड़े है। हुण भावना दी अख नाल दर्शन करो, लै जाओ उत्थे सुरतियां। तीन सिंह महाराज जी दे दुआले अखां च हंजू लैके बैठे ने। गुरु गोबिंद सिंह जी उठ के बह गए, कृपान दे मुठ्ठे नूं हाथ पाया, की कहंदे? कहंदे, ऐ हवा, जे तू निरंकार दे देश वल चली ए ना, मेरे मित्र प्यारे रब जी नूं मेरा एक सुनेहा दे दे। कह दई आनंदपुरी उजड़ गई है, परिवार विछड़ गया है, बच्चे अखां दे सामने शहीद हो गए। कह दई तू जिस हाल विच भी रखेगा, गोबिंद सिंह उसे हाल विच तेरा शुक्र करी जाए। कहना मित्र प्यारे, कहना
कहना मित्र प्यारे, मित्र प्यारे नू हाल मुरीदाना कहना मित्र प्यारे नू कहना मित्र प्यारे नू तुद बिने रोकर जाइया दायो उठन नाग ने मासा दे रहना जपो तुद बिने रोकर जाइया दायो उठन नाग ने मासा दे रहना मित्र प्यारे हाल मुरीदाना कहना मित्र प्यारे ओ कहना मित्र प्यारे सुराही खंज रुपयाला बिंग कसाइया दा सहना सुर सुराही खंज रुपयाला बिंग कसाइया दा सहना जाड़े दा सानू सतर चंगा पाठ केड़िया दा रहना मित्र प्यारे नू हाल मुरीदाना ओ कहना मित्र प्यारे नू मित्र प्यारे नू हाल मुरीदाना कहना मित्र कहना मित्र प्यारे कहना मित्र प्यारे जी कहना धन गुरु गोविंद सिंह साहिब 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 जी कहना मित्र प्यारे नू मित्र प्यारे वो कहना मित्र प्यारे कहना मित्र प्यारे नू
ਜਿੱਥੇ ਇਹ ਬੈਠੇ ਨੇ ਨਾ ਦੋ ਸਿੱਖ ਹੋਏ ਨੇ ਗੁਲਾਬਾ ਤੇ ਪੰਜਾਬਾ ਇਹ ਉਹਨਾਂ ਦਾ ਬਾਗ ਹੈ ਕਰਿਓ ਗੁਰੂ ਜੀ ਦੇ ਦਰਸ਼ਨ ਕੀਰਤਨ ਵਿੱਚ ਇੰਨੇ ਨੂੰ ਇਸ ਬਾਗ ਦਾ ਮਾਲੀ ਆ ਗਿਆ ਇਹ ਕੌਣ ਅਜਬ ਨਬੀ ਨੇ ਦੌੜਾ ਦੌੜਾ ਜਾਂਦਾ ਏ ਜਾ ਕੇ ਗੁਲਾਬੇ ਤੇ ਪੰਜਾਬੇ ਨੂੰ ਦੱਸਦਾ ਹੈ ਪਤਾ ਨੇ ਆਪਣੇ ਬਾਗ ਵਿੱਚ ਕੌਣ ਅਜਨਬੀ ਆਏ ਬੈਠੇ ਨੇ ਕੱਪੜੇ ਉਹਨਾਂ ਦੇ ਫਟੇ ਨੇ ਖੂਨ ਨਾਲ ਭਿੱਜੇ ਨੇ ਸ਼ਸਤਰ ਉਹਨਾਂ ਦੇ ਕੋਲ ਨੇ ਗੁਲਾਬਾ ਤੇ ਪੰਜਾਬਾ ਦੌੜੇ ਆਏ ਜਦੋਂ ਆ ਕੇ ਇਸ ਹਾਲ ਵਿੱਚ ਗੁਰੂ ਗੋਬਿੰਦ ਸਿੰਘ ਨੂੰ ਵੇਖਿਆ ਓਏ ਪੰਜਾਬਿਆ ਦੌੜ ਜਾ ਘਰ ਨੂੰ ਦੌੜਾ ਜਾਂਦਾ ਏ ਦੁੱਧ ਦੇ ਵਿੱਚ ਹਲਦੀ ਤੇ ਛੁਆਰੇ ਪਾ ਕੇ ਘਰ ਵਾਲੀ ਬੱਚਿਆਂ ਨੂੰ ਨਾਲ ਲਿਆ ਤੇ ਬਾਗ ਵੱਲ ਨੂੰ ਦੌੜਾ ਜਾਂਦਾ ਹੈ ਗੁਰੂ ਜੀ ਨੂੰ ਦੁੱਧ ਛਕਾਉਂਦੇ ਨੇ ਫਿਰ ਕਹਿੰਦੇ ਮਹਾਰਾਜ ਤੁਸੀਂ ਸਾਡੇ ਘਰ ਜਾਣੋ ਸਤਿਗੁਰੂ ਕਹਿੰਦੇ ਗੁਲਾਬਿਆ ਲੱਖਾਂ ਦੀ ਗਿਣਤੀ ਵਿੱਚ ਜ਼ਾਲਮ ਲੋਕ ਮੈਨੂੰ ਟੋਲਦੇ ਫਿਰਦੇ ਨੇ ਤੇਰੇ ਘਰ ਜਾਵਾਂਗਾ ਤੂੰ ਕਿਸੇ ਮੁਸੀਬਤ ਵਿੱਚ ਫਸ ਜਾਏਗਾ ਉਹ ਕਹਿੰਦਾ ਮਹਾਰਾਜ ਐਡਾ ਵੱਡਾ ਘਰ ਉੱਚੇ ਉੱਚੇ ਚਬਾਰੇ ਤੇ ਤੁਸੀਂ ਜੰਗਲਾਂ 'ਚ ਬਹਿਣਾ ਚਲੋ ਸਾਡੇ ਘਰ ਤਰਨਾ ਕਰਕੇ ਮਹਾਰਾਜ ਜੀ ਨੂੰ ਲੈ ਗਏ ਕਿੱਥੇ ਠਹਿਰਾਇਆ ਜਿੱਥੇ ਹੁਣ ਗੁਰਦੁਆਰਾ ਬਣਿਆ ਹੋਇਆ ਏ ਚਬਾਰਾ ਸਾਹਿਬ ਚੁਬਾਰੇ ਦੇ ਵਿੱਚ ਮਹਾਰਾਜ ਰੁਕੇ ਨੇ ਰਾਤ ਦਾ ਸਮਾਂ ਹੋਇਆ ਏ ਗੁਰੂ ਜੀ ਨੇ ਚੁਬਾਰੇ ਦੀ ਬਾਰੀ ਖੋਲੀ ਗੁਲਾਬਿਆ ਜਰਾ ਉੱਪਰ ਤੇ ਆਈ ਚਲਾ ਗਿਆ ਹੁਕਮ ਕਰੋ ਮਹਾਰਾਜ ਤੂੰ ਨਿਹਾਲੇ ਨੂੰ ਜਾਣਦਾ ਹੈ ਮਹਾਰਾਜ ਪਿਛਲੀ ਗਲੀ ਵਿੱਚ ਉਹਦਾ ਘਰ ਹੈ ਗੁਲਾਬਿਆ ਉਹਦੀ ਅੰਮਾ ਨੇ ਮੇਰੇ ਵਾਸਤੇ ਬਸਤਰ ਤਿਆਰ ਕੀਤੇ ਨੇ ਉਹਦੇ ਅੱਖਾਂ ਦੀ ਨਿਗਾਹ ਚਲੇ ਗਈ ਏ ਉਹ ਮੈਨੂੰ ਉਡੀਕਦੀ ਰਹਿੰਦੀ ਏ ਮੈਂ ਉਹਦੇ ਬਸਤਰ ਲੈਣ ਆਇਆ ਮਹਾਰਾਜ ਮੈਂ ਚਲਾ ਜਾਂਦਾ ਉਸੇ ਵੇਲੇ ਟੁਰ ਪਿਆ ਜਾ ਆਵਾਜ਼ਾਂ ਦਿੱਤਾ ਨਿਹਾਲਿਆ ਜਾਗਦਾ ਹੀ ਏ ਉਹ ਕਹਿੰਦਾ ਗੁਲਾਬਿਆ ਤੂੰ ਅੱਧੀ ਰਾਤ ਨੂੰ ਅੰਮਾ ਜਾਗਦੀ ਏ ਅੰਮਾ ਤਾਂ ਮੇਰੀ ਸੌਂਦੀ ਨਹੀਂ ਉਹ ਨਹੀਂ ਸੌਂਦੀ ਗੁਰੂ ਜੀ ਵਾਸਤੇ ਵਸਤਰ ਤਿਆਰ ਕੀਤੇ ਨੇ ਹੱਥਾਂ ਤੇ ਰੱਖ ਕੇ ਬੈਠੀ ਰਹਿੰਦੀ ਏ ਜੋ ਕੁਝ ਹੋਇਆ ਏ ਸਭ ਸੁਣਿਆ ਏ ਕਦੇ ਕਦੇ ਅਜੀਤ ਤੇ ਜੁਝਾਰ ਦੀਆਂ ਗੱਲਾਂ ਕਰਕੇ ਰੋਣ ਬਹਿ ਜਾਂਦੀ ਮੈਨੂੰ ਕੋਸਦੀ ਰਹਿੰਦੀ ਏ ਕਿ ਗੁਰੂ ਕੋਲ ਲੈ ਕੇ ਚੱਲ ਗੁਲਾਬਿਆ ਕਿੱਥੇ ਲੈ ਜਾਵਾਂ ਆਪਣੀ ਮਾਂ ਨੂੰ ਕਿੰਨੇ ਕਹਿਰ ਵਾਪਰ ਗਏ ਕਿੱਥੋਂ ਟੋਲਾ ਮਹਾਰਾਜ ਨਿਹਾਲਿਆ ਮਹਾਰਾਜ ਮੇਰੇ ਘਰ ਬੈਠੇ ਨੇ ਜਿਹੜੇ ਵਸਤਰ ਤੇਰੀ ਅੰਮਾ ਨੇ ਤਿਆਰ ਕੀਤੇ ਨੇ ਮੰਗਦੇ ਪਏ ਬੁੱਢੀ ਮਾਈ ਗੁਰਦਈ ਅੰਦਰ ਬੈਠੀ ਸੁਣਦੀ ਸੀ ਖੂੰਡੀ ਚੱਕੀ ਤੇ ਵਿਹੜੇ ਚ ਆ ਗਏ ਨਿਹਾਲਿਆ ਗੁਰੂ ਦੀਆਂ ਗੱਲਾਂ ਕਰਦਾ ਪਤਾ ਲੱਗਾ ਮਹਾਰਾਜ ਜੀ ਦੀ ਸੁੱਖ ਸ਼ਾਂਤ ਦਾ ਕੁਝ ਮਾਂ ਗੁਲਾਬਾ ਕਹਿੰਦਾ ਮਹਾਰਾਜ ਮੇਰੇ ਘਰ ਬੈਠੇ ਨੇ ਜਿਹੜੇ ਤੂੰ ਵਸਤਰ ਤਿਆਰ ਕੀਤੇ ਨੇ ਮੰਗਦੇ ਪਏ ਨੇ ਮਾਂ ਦੇ ਹੱਥ ਜੁੜ ਗਏ ਕਹਿੰਦੀ ਨਿਹਾਲਿਆ ਪੁੱਤਰ ਦੇਖ ਗੁਰੂ ਵੱਲ ਉਹ ਜੇ ਮੇਰੇ ਅੱਖਾਂ ਦੀ ਨਿਗਾਹ ਚਲੇ ਗਈ ਧਾਨੇ ਬਿਰਦਾਂ ਵਾਲਿਆ ਬਿਰਦ ਪਛਾਣ ਕੇ ਤੂੰ ਆਪੇ ਹੀ ਆ ਗਿਆ
ਛੱਟ ਦੇਣੀ ਅੰਦਰ ਜਾਂਦੀ ਹੈ, ਉਹ ਚੋਲਾ ਚੁੱਕ ਲਿਆਉਂਦੀ ਹੈ ਕਿ ਚੋਲੇ ਦੇ ਦਰਸ਼ਨ ਤੁਸੀਂ ਘਰ ਜਾ ਕੇ ਜ਼ਰੂਰ ਕਰਿਓ। ਹੋ ਸਕਿਆ ਤੁਹਾਨੂੰ ਸਟੇਜ ਤੋਂ ਵੀ ਕਰਾਵਾਂਗੇ। ਯੂਟਿਊਬ 'ਤੇ ਦਾਸ ਦਾ ਨਾਮ ਦਵਿੰਦਰ ਸਿੰਘ ਸੋਢੀ ਲਿਖਿਓ, ਉੱਤੇ ਲਿਖਿਓ ਗੁਰੂ ਗੋਬਿੰਦ ਸਿੰਘ ਦਾ ਨੀਲਾ ਚੋਲਾ। ਕਹਿੰਦੀ ਪੁੱਤਰ ਚੱਲ ਚੱਲੀਏ। ਉਹ ਕਹਿੰਦਾ ਮਾਂ ਤੈਨੂੰ ਚੰਗੀ ਤਰ੍ਹਾਂ ਦਿਸਦਾ ਨਹੀਂ, ਰਾਤ ਦਾ ਸਮਾਂ ਠੋਕਰਾਂ ਖਾਏਗੀ, ਸਵੇਰੇ ਚੱਲਾਂਗੇ। ਉਹ ਕਹਿੰਦੀ ਪੁੱਤਰ ਹੁਣ ਨਹੀਂ ਰਾਤ ਲੰਘਣੀ, ਉਹ ਤੇ ਆਪੇ ਤੁਰ ਪਈ। ਗੁਲਾਬਿਆ ਤੂੰ ਲੈ ਚੱਲ ਮੈਨੂੰ ਮਹਾਰਾਜ ਜੀ ਕੋਲ। ਨਿਹਾਲਾ ਕਹਿੰਦਾ ਮਾਂ ਚੱਲ ਮੈਂ ਚੱਲਦਾ। ਇੱਕ ਹੱਥ ਪੁੱਤਰ ਦੇ ਮੋਢੇ ਤੇ, ਬਣਾਓ ਭਾਵਨਾ ਦਰਸ਼ਨ ਕਰੋ ਪਿਆਰ ਵਾਲੀਆਂ ਰੂਹਾਂ ਦੇ। ਇੱਕ ਹੱਥ ਪੁੱਤਰ ਦੇ ਮੋਢੇ ਤੇ, ਬਾਂਹ ਤੇ ਚੋਲਾ ਹੱਥ ਵਿੱਚ ਖੂੰਡੇ, ਗੁਲਾਬੇ ਦੇ ਨਾਲ ਤੁਰੇ ਜਾਂਦੇ ਨੇ। ਗੁਲਾਬਾ ਕਹਿੰਦਾ ਓ ਚੁਬਾਰੇ ਦੇ ਉੱਪਰ ਬੈਠੇ ਨੇ ਮਹਾਰਾਜ, ਦੋਨੋਂ ਜਾਣੇ ਮਾਂ ਤੇ ਪੁੱਤਰ ਚੁਬਾਰੇ ਤੇ ਚੜ ਜਾਂਦੇ ਨੇ। ਜਾ ਕੇ ਮਹਾਰਾਜ ਜੀ ਨੂੰ ਮੱਥਾ ਟੇਕਿਆ। ਸੰਗਤ ਜੀ, ਨਿਹਾਲੇ ਨੇ ਮੱਥਾ ਟੇਕਿਆ, ਉਹ ਤੇ ਮੱਥਾ ਟੇਕ ਕੇ ਪਰੇ ਹੋ ਕੇ ਬਹਿ ਗਿਆ। ਹੁਣ ਮਾਂ ਨੂੰ ਤੇ ਦਿਸਦਾ ਕੋਈ ਨਹੀਂ, ਉਹ ਤੇ ਉਸੇ ਤਰ੍ਹਾਂ ਖਲੋਤੀ ਏ। ਨਿਹਾਲਾ ਉੱਠਦਾ ਹੈ, ਆਪਣੀ ਮਾਂ ਨੂੰ ਬਾਂਹ ਤੋਂ ਪਕੜਦਾ ਏ ਤੇ ਗੁਰੂ ਜੀ ਦੇ ਕੋਲ ਕਰ ਦਿੰਦਾ। ਮਾਂ ਇੱਥੇ ਬੈਠੇ ਨੇ ਮਹਾਰਾਜ, ਮਹਾਰਾਜ ਜੀ ਕੋਲ ਦੀਵਾ ਬੱਤੀ ਜਗਦਾ ਪਿਆ ਏ। ਉਹਨੇ ਦੀਵਾ ਬੱਤੀ ਚੁੱਕਿਆ ਤੇ ਗੁਰੂ ਜੀ ਦੇ ਸੋਹਣੇ ਮੁਖੜੇ ਦੇ ਕੋਲ ਕੀਤਾ, ਮੱਧਮ ਜਿਹਾ ਚਿਹਰਾ ਨਜ਼ਰ ਆਇਆ ਤੇ ਗੁਰੂ ਜੀ ਦੇ ਸੋਹਣੇ ਮੁਖੜੇ ਵੱਲ ਵੇਖ ਕੇ ਅੱਖਾਂ ਭਰ ਲੈਂਦੀ। ਮਹਾਂਪੁਰਸ਼ ਸੰਗਤ ਵਿੱਚ ਆ ਗਏ ਨੇ ਨਾਨਕਸਰ ਤੋਂ, ਬਾਬਾ ਲਖਾ ਸਿੰਘ ਜੀ ਨਾਲ ਹੀ ਮਹਾਂਪੁਰਸ਼ ਭਾਈ ਚਮਨਜੀਤ ਸਿੰਘ ਜੀ ਲਾ ਜੀਓ ਆਇਆ, ਬਹੁਤ ਤਰਸ ਕੀਤਾ, ਬੇਨਤੀਆਂ ਪ੍ਰਵਾਨ ਕਰਕੇ ਆ ਗਏ ਨੇ। ਆਓ ਉਹਨਾਂ ਦੀ ਆਮਦ 'ਤੇ ਜਕਾਰਾ। ਬੋਲੇ ਸੋਨਿਹਾਲ, ਆਓ ਲਾਓ ਸਮਾਧੀਆਂ ਉਸੇ ਰਸ ਵਿੱਚ ਚੱਲੀਏ, ਕੁਝ ਮਿੰਟ ਲੈਣੇ ਉਹਨੇ। ਬਣਾਇਓ ਭਾਵ ਬਿਰਧ ਮਾਤਾ, ਮਾਤਾ ਗੁਰਦਈ ਨੇ ਮੱਧਮ ਜਿਹਾ ਚਿਹਰਾ ਤੱਕਿਆ ਤੇ ਅੱਖਾਂ 'ਚ ਹੰਝੂ ਭਰ ਲਏ। ਓਏ ਕਲਗੀਆਂ ਬਾਲਿਆ, ਹਿੰਦੁਸਤਾਨ ਦੇ ਲੋਕ ਸੁਖੀ ਵਸਦੇ ਰਹਿਣ, ਸਾਰੇ ਦੁਖੜੇ ਆਪਣੇ ਤਨ 'ਤੇ ਸਹਾਰੀ ਜਾਂਦਾ ਹੈ। ਗੁਰੂ ਜੀ ਦੇ ਕੋਲ ਬਹਿ ਕੇ ਅੱਖਾਂ ਭਰ ਲਈਆਂ, ਫਿਰ ਕੀ ਕਰਦੀ ਹੈ? ਉਹ ਜਿਹੜਾ ਚੋਲਾ ਇਹ ਨਾ ਮਹਾਰਾਜ ਜੀ ਦੇ ਚਰਨਾਂ 'ਚ ਰੱਖਦੀ, ਦੋਨੋਂ ਹੱਥ ਜੋੜ ਕੇ ਮੱਥਾ ਟੇਕਦੀ ਏ। ਐਸਾ ਮੱਥਾ ਟੇਕਿਆ, ਇਹ ਮਾਤਾ ਤਾਂ ਉੜ ਕੇ ਉੱਠੀ ਕੋਈ ਨਹੀਂ, ਉੱਠੀ ਨਹੀਂ ਮੱਥਾ ਟੇਕ ਕੇ। ਗੁਰੂ ਜੀ ਕੀ ਕਹਿੰਦੇ? ਨਿਹਾਲਿਆ, ਉਹ ਤੇਰੀ ਅੰਮਾ ਸੱਚਖੰਡ ਨੂੰ ਜਾ ਬਰਾਜੀ। ਸੰਗਤ ਜੀ, ਇੰਜ ਲੱਗਦਾ ਸੀ ਜਿਵੇਂ ਗੁਰੂ ਜੀ ਦੇ ਦਰਸ਼ਨਾਂ ਦੀ ਪਿਆਸੀ ਸਾਹਾਂ ਨੂੰ ਰੋਕ ਕੇ ਬੈਠੀ ਸੀ। ਉਹ ਕਲਗੀਆਂ ਵਾਲਿਆ, ਜੇ ਮਰਾਂਗੀ ਤਾਂ ਤੇਰੇ ਦਰਸ਼ਨ ਕਰਕੇ ਹੀ ਮਰਾਂਗੀ। ਨਿਹਾਲਿਆ, ਤੇਰੀ ਮਾਂ ਤਾਂ ਸੱਚਖੰਡ ਨੂੰ ਜਾ ਬਰਾਜੀ। ਨਿਹਾਲਾ ਆਪਣੀ ਮਾਂ ਨੂੰ ਚੁੱਕਦਾ ਏ,
ਅਤੇ ਚੁੱਕ ਕੇ ਚਵਾਰੇ ਦੀਆਂ ਪੌੜੀਆਂ ਉਤਰ ਜਾਂਦਾ ਹੈ। ਇਤਿਹਾਸ ਤਾਂ ਬੜਾ ਲੰਬੇਰਾ ਹੈ, ਪਰ ਮੈਂ ਪੰਜ ਸੱਤ ਮਿੰਟ ਦੀ ਹਾਜ਼ਰੀ ਹੋਰ ਲਾ ਕੇ ਇੱਥੇ ਸਮਾਪਤੀ ਕਰ ਰਿਹਾ, ਕਿਉਂਕਿ ਮਹਾਂਪੁਰਸ਼ ਵੀ ਆ ਗਏ, ਭਾਈ ਸਾਹਿਬ ਵੀ ਆ ਗਏ ਨੇ, ਉਹਨਾਂ ਕੋਲੋਂ ਆਪਾਂ ਆਨੰਦ ਲੈਣਾ ਹੈ। ਅਤੇ ਮੈਨੂੰ ਸਟੇਜ ਤੋਂ ਹੁਕਮ ਸੰਗਤਾਂ ਵਿੱਚੋਂ ਆਇਆ, ਮੈਂ ਤੁਹਾਨੂੰ ਸੁਣਾ ਦੇਵਾਂ, ਸਭ ਪਕੜੋ ਚਰਨ ਗੋਬਿੰਦ ਕੇ ਛਾਡੋ ਜੰਜਾਰਾ, ਫਿਰ ਆਪਾਂ ਕੀਰਤਨ ਦੀ ਸਮਾਪਤੀ। ਸਤਿਕਾਰਯੋਗ ਸਾਧ ਸੰਗਤ ਜੀਓ, ਇਸ ਕੀਰਤਨੀਏ ਦੀ ਤੁਹਾਡੇ ਨਾਲ ਸਾਂਝ ਬਣੀ ਰਹੇ। ਗੁਰਮਤਿ ਦੇ ਪ੍ਰਚਾਰ ਤੇ ਪ੍ਰਸਾਰ ਲਈ ਕੀਤਾ ਹਰ ਉਪਰਾਲਾ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ। ਬਿੱਲ ਵਾਲੇ ਆਈਕੋਨ ਨੂੰ ਜ਼ਰੂਰ ਦਬਾ ਦੇਣਾ ਜੀ।